35 ਸਾਲ ਪਹਿਲਾਂ 1 ਨਵੰਬਰ 1984 ਨੂੰ ਦਿੱਲੀ ਦੇ ਵਿੱਚ ਜਿੱਥੇ ਮੈਂ ਖੜਾ ਤੇ ਬਾਕੀ ਸਾਈਡ ਦੇ ਵਿੱਚ ਵੀ ਸਿੱਖਾਂ ਦਾ ਕਤਲੇਆਮ ਹੋਇਆ ਸੀ। ਇੱਕ ਪੂਰਾ ਕਈ ਜਿਹੜੇ ਸਿੱਖ ਉਹ ਜਿੰਦਾ ਜਲਾਤੇ ਸੀ, ਕਈਆਂ ਨੂੰ ਮਾਰਤਾ ਸੀ। ਉਹਨੂੰ ਲੈ ਕੇ ਅੱਜ ਦਿੱਲੀ ਦੇ ਵਿੱਚ ਹੀ ਇੱਕ ਫੋਟੋਗ੍ਰਾਫ ਪ੍ਰਦਰਸ਼ਨੀ ਜਿਹੜੀ ਲਾਈ ਗਈ ਹੈ, ਉਹਦੇ ਵਿੱਚ ਉਸ ਦੌਰ ਦੇ ਜਿਹੜੇ ਐਕਚੁਅਲ ਫੋਟੋ ਸੀਗੇ ਉਹ ਦੱਸੇ ਗਏ ਨੇ। ਜਿਸ ਤਰ੍ਹਾਂ ਇਹ ਫੋਟੋ ਅਸੀਂ ਦੇਖ ਸਕਦੇ ਨੇ ਕਿ ਜਿਹੜੀ ਟ੍ਰੇਨ ਆਈ ਸੀ ਯੂਪੀ ਤੋਂ, ਉਹਦੇ ਵਿੱਚ ਲਾਸ਼ਾਂ ਆਈਆਂ ਸੀਗੀਆਂ ਸਿੱਖਾਂ ਦੀਆਂ। ਇੱਕ ਇਹ ਫੋਟੋ ਦੱਸੀ ਗਈ ਹੈ, ਮਾਂ ਆਪਣੇ ਬੱਚਿਆਂ ਨੂੰ ਲੈ ਕੇ ਕਿਸ ਤਰ੍ਹਾਂ ਰੋ ਰਹੀ ਸੀਗਾ ਉਹ ਫੋਟੋਆਂ। ਇਹਦੇ ਨਾਲ ਗੱਡੀਆਂ ਦੀ ਭੰਨ ਤੋੜ, ਜਿਹੜੀਆਂ ਗੱਡੀਆਂ ਸਿੱਖਾਂ ਦੀਆਂ ਸੀਗੀਆਂ, ਕਈ ਟਰਾਂਸਪੋਰਟ ਉਹਨਾਂ ਦੀਆਂ ਸੀਗੀਆਂ ਦਿੱਲੀ ਦੇ ਵਿੱਚ, ਉਹ ਅਸੀਂ ਦੇਖ ਸਕਦੇ ਹਾਂ। ਚੁਣ ਚੁਣ ਕੇ ਜਿਹੜੀਆਂ ਟਰਾਂਸਪੋਰਟਸ ਨੇ ਸਿੱਖਾਂ ਦੀਆਂ ਨੇ ਉਹ ਕੱਢੀਆਂ ਗਈਆਂ ਸੀ। ਬਰਨਿੰਗ ਟਰੱਕ ਐਂਡ ਵਹੀਕਲਸ ਜਿਹੜੇ ਨੇ ਉਹ ਸਾਰੇ ਦੱਸੇ ਗਏ ਨੇ। ਅਤੇ ਜਿਸ ਤਰ੍ਹਾਂ ਜੀ ਇਹ ਫੋਟੋ ਹੈ, ਇਸ ਵਕਤ ਜਿੱਥੇ ਅਸੀਂ ਖੜ੍ਹੇ ਨੇ ਇਹਦੇ ਲਾਗੇ ਹੀ ਇਹ ਜਗ੍ਹਾ ਹੈ ਕਨਾਟ ਪਲੇਸ ਦੇ ਵਿੱਚ ਹੀ, ਅਤੇ ਇਹਦੇ ਬਾਰੇ 'ਚ ਸਾਰਾ ਦੱਸਿਆ ਗਿਆ ਹੈ। ਅਤੇ ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਕਿਸ ਰਾਤ ਜਿਨ੍ਹਾਂ ਦੀ ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ ਸੀ, ਘਰ ਹੁੰਦੇ ਸੀ, ਉਹ ਬਾਹਰ ਆ ਗਏ ਅਤੇ ਟੈਂਟਾਂ ਦੇ ਵਿੱਚ ਰਹੇ ਨੇ। ਸ਼ਰਨਾਰਥੀ ਕਲੱਬ ਜਿਹੜੇ ਲਾਏ ਗਏ ਸੀ ਉਹ ਦਰਸਾਏ ਗਏ ਨੇ, ਅਤੇ ਜਿਹੜੇ ਸਰਵਾਈਵਰਸ ਨੇ ਉਹ ਦੱਸੇ ਗਏ ਨੇ। ਪੂਰੀ ਇੱਕ ਪ੍ਰਦਰਸ਼ਨੀ ਲਾਈ ਗਈ, ਅਤੇ ਇਹਦੇ ਨਾਲ ਨਾਲ ਸਿਰਫ ਆਮ ਸਿੱਖ ਹੀ ਨਹੀਂ, ਕਈ ਸਿੱਖ ਸੋਲਜਰ ਜਿਹੜੇ ਨੇ ਉਹ ਵੀ ਮਾਰੇ ਗਏ ਸੀ ਉਸ ਦੌਰ ਦੇ ਵਿੱਚ। ਉਹਨਾਂ ਦੇ ਨਾਮ ਸਾਰੇ ਲਿਖੇ ਗਏ ਨੇ, 50 ਐਸੇ ਸੋਲਜਰ ਜਿਹੜੇ ਨੇ, ਸੈਨਿਕ ਜਿਹੜੇ ਨੇ, ਜਿਵੇਂ ਕਰਨਲ ਆਰ ਐੱਸ ਆਨੰਦ ਹੋਏ, ਮੇਜਰ ਸੁਖਜਿੰਦਰ ਸਿੰਘ ਹੋਏ, ਇਹ ਸਾਰੇ ਉਸ ਦੌਰ ਦੇ ਵਿੱਚ ਮਾਰੇ ਗਏ ਸੀਗੇ। ਕਈ ਫੋਟੋਗ੍ਰਾਫਸ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਟਰੱਕ ਰੁਕਵਾ ਕੇ ਸਿੱਖ ਨੌਜਵਾਨ ਨੂੰ ਕੁੱਟਿਆ ਜਾ ਰਿਹਾ। ਅਤੇ ਅੱਜ ਦੀ ਪੀੜ੍ਹੀ ਇਹ ਯਾਦ ਰੱਖੇ, ਇਹ ਭੁੱਲੇ ਨਾ, ਇਹਨੂੰ ਲੈ ਕੇ ਪ੍ਰਦਰਸ਼ਨੀ ਲਾਈ ਹੈ, ਅਤੇ ਕੋਈ ਵੀ ਆ ਕੇ ਦੇਖ ਸਕਦਾ। ਕਨਾਟ ਪਲੇਸ ਦੇ ਵਿੱਚ ਲਾਈ ਗਈ ਹੈ, ਅਤੇ ਇਹ ਟੀਚਾ ਵੀ ਰੱਖਿਆ ਗਿਆ ਕਿ ਅੱਜ ਦੇ ਯੁਵਾ ਵੀ ਦੇਖਣ ਕਿ ਕੀ ਹੋਇਆ ਸੀ, ਅਤੇ ਅੱਗੇ ਵਾਸਤੇ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਇਹਨੂੰ ਲੈ ਕੇ ਵੀ ਜਿਹੜੇ ਜੀ ਕਈ ਗੱਲਾਂ ਕੀਤੀਆਂ ਜਾਂਦੀਆਂ ਨੇ, ਭਾਵੇਂ ਸਟੇਜਾਂ 'ਤੇ ਹੋਣ ਜਾਂ ਕਿਤੇ ਹੋਰ ਹੋਣ, ਪਰ ਇੱਕ ਗੱਲ ਇਹ ਵੀ ਸਾਫ਼ ਹੈ ਕਿ 1984 ਦੇ ਕਈ ਪੀੜਿਤ ਇਹੋ ਜਿਹੇ ਨੇ ਜਿਹੜੇ ਉਸ ਦੌਰ ਦੇ ਵਿੱਚ ਹੀ ਚਲੇ ਗਏ ਸੀ, ਦਿੱਲੀ ਛੱਡ ਕੇ ਬਾਹਰ ਚਲੇ ਗਏ ਸੀ, ਕਿਤੇ ਹੋਰ ਚਲੇ ਗਏ। ਕਈ ਗਵਾਹ ਤਾਂ ਸਾਹਮਣੇ ਆ ਗਏ, ਕਈ ਹਾਲੇ ਤੱਕ ਸਾਹਮਣੇ ਨਹੀਂ ਆਏ, ਅਤੇ ਅੱਜ ਵੀ ਇਨਸਾਫ਼ ਦੀ ਦਰਕਾਰ ਉਹਨਾਂ ਨੂੰ ਹੈ, ਕਿਉਂਕਿ ਹਾਲੇ ਵੀ ਕਈ ਲੋਕ ਇਹੋ ਜਿਹੇ ਨੇ ਜਿਹੜੇ ਸਲਾਖਾਂ ਤੋਂ ਬਾਹਰ ਨੇ। ਦਿੱਲੀ ਤੋਂ ਨਿਤਿਨ ਦੀਮਾਨ, ਦੈਨਿਕ ਸਵੇਰਾ TV।